ਮੈਂ ਕਿਹਾ ਸ਼ਾਇਦ ਉਹ ਨਾ ਇੱਥੇ ਉਧਰ ਯੂਕੇ ਚਲਾ ਜਾਏ ਬਾਅਦ ਵਿੱਚ ਫੇਲ ਹੋ ਜਾਏ ਇੱਕ ਤੇ ਨਾਲ ਹੀ ਫਰੀ ਜੁੱਲੀ ਲੰਗੜੀ ਕਾਣੀ ਅੰਨੀ ਬੈਰੀ असलामुअलैकुम। तो कई फलोहाल गरीब बहुत यार वेलकम बैक हो गया फिर मेरी और सुनाद साहब की न्यू व्लॉग में। एमपीए साहब सुनाओ की हाल चाल है, ठीक ठाक हो? अल्लाह का करम ठीक ठाक। सीन यार इस व्लॉग का बहुत इंटरेस्टिंग है, वो मैं समझाता हूँ। पहले मैंने कॉल आ गई है, तू समझा? गाजर दलवा होना चाहिए, मैं सुन ला सीन तो समझाना। सीन यार ये है की रात के ना अभी 11 बज रहे हैं, तो अभी मैं अपने घर से निकला हूँ, चेक करो सुनसान एरिया फुल जो है ना बोस पे निकला हूँ। निकला इस वजह से क्योंकि यार आपको मैंने बताया था जब मैं यूनिवर्सिटी गया था ना कि चौधरी जा रहा है यूके, तो उसकी सियालकोट एयरपोर्ट से ही है, तो उसको तो ये है कि ये भी सियालकोट से है तो इसके पास है, लेकिन हमारे घर से तकरीबन 1 घंटा लग जाता है एयरपोर्ट जाते जाते। तो अभी फिलहाल दोस्त ही है, फिर कुछ कर भी नहीं सकते। मैं कह चलो मानना बस तू पहुँच, उसने कश्मीर से आना है, मैंने इधर से जाना है। तो सुनाद साहब ने तरला मारिया, मैं हाँ वो यार ना ना लाज नींद आ रही है, नींद आ रही है। बाकी यार एक सीरियस बात भी करनी है जिसमें कोई टीटो पार्टी नहीं है। आपको पता है इतना सीरियस अक्सर मैं व्लॉग में होता नहीं हूँ, वो ये है कि यार आप लोग कह रहे होगे कि व्लॉग पता नहीं क्या इतना डिले है, ये है वो है, लेकिन असल में ना फैमिली में कुछ इस तरह के सीन हो जाते हैं। अब मैं घर रहता हूँ 24 घंटे, तो मेरी ना दादी बीमार हो गई थी पिछले 1 हफ्ता, अस्पताल में एडमिट थी, तो आज ही उनको छुट्टी हुई है, तो उधर ही दौड़े लगी रही हैं 1 हफ्ता पूरा। तो आज ही मुझे पापा ने कहा के व्लॉग श्लोग कोई बना ले और दादी के लिए दुआ भी करा ले इसी बहाने ना। तो आप सब लोग यार मेरी दादी ना काफ़ी तबीयत खराब है उनकी, उनके लिए दुआ कर देना। तो अगर आपको लगता है कि ये टीटो पार्टी लगा रहा है तो एमपीए की गवाही पा, एमपीए साहब झूठ तो नहीं है बोलता मैं? नहीं नहीं बिल्कुल सच्ची गल कर रहा, आज अभी मेरे नाल ही एमपीए। इस वजह से जो है ना यूट्यूब पर इतना मैं रेगुलर नहीं हूँ अभी, तो फिलहाल टिकटॉक पर भी 1 हफ्ता हो गया ना कोई पोस्ट की है ना कंटेंट पड़ा हुआ है, लेकिन फिलहाल चलो है काम भुगता ली है, उनसे बात हुई है, वो कह रहे हैं हम भी जो है ना 1.5 घंटे तक आ रहे हैं। गाजर दलवा होना चाहिए, चौधरी सामा गुजर की कॉल आई थी तो गुजर कह रहे हैं बस हम निकल गए हैं, हमें मैक्सिमम यार 40 से 50 मिनट लगेंगे, लेकिन गुजर जो है ना उनको मेरे हाल में 1.5 घंटा लग जाएगा। तो हम इसलिए मैं इस टाइम जो है ना फुल चेक करो 20-30 की स्पीड पर जा रहा हूँ राम राम ना, क्योंकि उत्थे जाके भी वेट करना है। एम पी ए साहब इधर मैच भेज रहे हैं। बाकी आप लोग बताना पी एस एल में आपकी फेवरेट कौन सी टीम है, अही तो भाई जी जिताने वो पॉइंट टेबल के थले ही होंगे, समझ तो गए होने हो। आहो अभी यार हम गुजर रहे हैं तो KFC खा लेते हैं, सुनाद साहब कह रहे हैं भूख लगी है क्योंकि हमने जाके उधर वेट ही करना है, तो जरा टाइम भी स्पेंड हो जाए इसी बहाने। चेक करो यार भाई साहब रात के बज रहे नहीं जाना तो लेना ही लेना ने। लो जी भाई साहब हमारा आ गया खाना छाना, बर्गर ही लिया एक सुनाद ने, तो वो बर्गर खाएगा मैं 1-2 बोटी खा लाँगा, तो हम झटका ही लगना है जाके ना एयरपोर्ट के बाहर खड़ो जाने 20 मिनट लगने मैं ध्यान ड्राइव कर ला। 2 seconds later लो जी बाबा जी आ गए हैं एयरपोर्ट के बाहर खड़े हैं, चेक करो भाई लाइन लगी है रश ही रश, तो बाकी उन्होंने कॉल की थी वो कह रहे हैं भी बस पहुंच आए हैं। बाकी एवं ही मैं इधर खड़ा हूँ रश में, तो मुझे एक बात याद आ गई है कि 3-4 दिन पहले तुम्हारे भरा का प्रोग्राम वर्ड चला थी, क्योंकि मोबाइल बैंक में मैं गया था अपने काम, तो मोबाइल ना मेरा उधर डिग गया था, तो 15 मिनट बाद मुझे याद है कि मैंने ना इस तरह हाथ मारा अपनी पॉकेट में, तो मोबाइल हो रही कोई नहीं यही जिस पे मैं व्लॉगिंग कर रहा हूँ, तो मैं आपका भाई शार्ट हो गया दिमाग में चढ़ गया सारा कुछ लाल सुबह में हो गया। पहले तो मैं पता कर मैं जाता हूँ फिर घर वापस जाता हूँ, तो फिर पापा को साथ लेके आता हूँ, बर्गर भी आए हैं ना पापा को साथ लेके आता हूँ, फिर कैमरे शैमरे चेक करवाता हूँ, फिर जो है ना मैंने वो काउंटर एक एक काउंटर पे गया, तो मैं क्या मोबाइल, तो एक काउंटर वाला जो था ना वो फिर हंस पड़ा, तो उसने ना गिरा मोबाइल देखा ना नीचे, तो उसने उठा के अपने पास रख लिया कि जिसका भी होगा आऊँगा, तो मेरी पिक्चर वगैरह भी लगी हुई थी फेस आईडी भी मेरी, तो फिर उसने मुझे दे दिया, तो मैं क्या पता नहीं है कि मेरी चंगी जी नेकी है काम आ गई जे नहीं तो तुहानू पता है कि काम तो मेरे खराब। बाकी 2 दिन पहले आए हैं फिर एयरपोर्ट जट साहब नु छड़न, हाँ वो अपना अपने कजन को अभी 2 दिन पहले इधर छोड़ने आया था, वो परेशानी अपनी होती है ना, तो फिर इस वजह से वो फिर व्लॉग नहीं था बनाया, आज भी नहीं था मूड, तो फिर स्पेशल पापा ने बोला हॉस्पिटल में कि व्लॉगिंग पा दे, नाले जरा ना दुआ करवा, दुआओं का बहुत असर होता है।
ਕਿਆ ਬਾਤ ਹੈ ਕਿਆ ਬਾਤ ਮੈਂ ਇੱਥੇ ਦੱਸ ਦਿੱਤਾ ਵਾਮ ਨੂੰ ਮੈਂ ਆਖਿਆ ਪਰਾਡੋ ਤੇ ਆ ਰਿਹਾ ਚੌਧਰੀ ਦਾ ਪਰਾਡੇ ਹੀ ਲਿਆਂਦਾ ਅਸਲਾਮ ਅਲੈਕੁਮ ਚੌਧ ਸਾਹਿਬ ਕੀ ਹਾਲ ਚਾਲ ਹੈ ਠੀਕ ਠਾਕ ਹੋ ਸਭ ਰੱਬ ਦੀ ਰਹਿਮਤਾਂ ਜੀ ਸੁਣਾ ਗਾਜਰ ਦਾ ਹਲਵਾ ਅਸਲਾਮ ਅਲੈਕੁਮ ਵਾਲੇ ਅਸੀਂ ਆਏ ਆ ਮਿੰਨੀ ਪਰਾਡੋ ਤੇ ਕਿਆ ਬਾਤ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਠੀਕ ਠਾਕ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਕੀ ਹਾਲ ਹੈ ਅੱਗਾ ਮੈਨੂੰ ਕੱਟ ਛੜਿਆ ਸੀ ਇਸਨੇ ਨਹੀਂ ਹੁਣ ਨਹੀਂ ਕੱਟਿਆ ਹੁਣ ਕੱਟਿਆ ਤੇ ਮੈਂ ਲੋੜ ਲੋੜ ਪੈ ਜਾ ਬੁਲਾ ਕੇ ਜ ਆਪਣੀ ਬੂਥੀ ਲੱਭੀ ਨਹੀਂ ਆ ਲੋ ਜੀ ਆਪਣਾ ਚੁੜ ਸਾਹਿਬ ਨੇ ਮਾਸ਼ਾਅੱਲਾ ਇਹਨਾਂ ਦਾ ਯੂਕੇ ਦਾ ਵੀਜ਼ਾ ਲੱਗ ਗਿਆ ਚੜਤਾ ਉੱਚੀ ਹੋ ਰਹੀ ਹੈ ਯੈਸ ਚੁੜ ਸਾਹਿਬ ਯਾਰ ਜਾ ਰਹੇ ਨੇ ਅੱਜ ਜਿਹੜਾ ਨੇ ਪਹਿਲੇ ਆਵਾਮ ਨੂੰ ਆਇਆ ਸੀ ਕਿ ਮਜ਼ਾਕ ਕਰ ਰਿਹਾ ਨਹੀਂ ਨਹੀਂ ਮਜ਼ਾਕ ਨਹੀਂ ਵਾਕਈ ਤੇ ਕਿੰਨੇ ਵਜੇ ਟਾਈਮ ਇਮਰਾਨ ਖਾਨ ਨਾਲ ਵੀ ਜਿਹੜੀ ਮੁਲਾਕਾਤ ਸਨੀ ਤੇ ਸੀ ਉਹ ਤੇ ਜ਼ਾਬਤਾ ਸੀ ਕਿ ਅਸਾਂ ਡਰਾਮੇ ਬਾਜ਼ੀ ਅਸੀਂ ਅੰਡਰਗਰਾਉਂਡ ਮੀਟਿੰਗ ਕਰ ਰਹੇ ਹਾਂ ਅਸੀਂ ਦੱਸਿਆ ਨਹੀਂ ਯਾਰ ਕਿਉਂ ਮੁਜਰ ਸਾਹਿਬ ਇੰਜੇ ਗੱਲ ਹੈ ਸਰ ਆਵਾਮ ਲਾਈਟ ਲੈ ਗਈ ਸੀ ਨਾ ਦੱਸਿਆ ਨੰਬਰ ਸੇਵ ਕੀਤਾ ਸੀ ਯਾਰ ਇਸ਼ੂ ਏਜੰਸੀਆਂ ਦਾ ਸੀ ਤਾਂ ਨਹੀਂ ਬਾਕੀ ਚੋਰ ਸਾਹਿਬ ਠੀਕ ਹੈ ਕੀ ਟਾਈਮ ਸ਼ਾਮ ਹੈ ਇਹ ਇਨਸ਼ਾਅੱਲਾ 3 ਵਜੇ ਤੋਂ ਜੋ ਹਾਜ਼ਰ ਉੱਠ ਜਾਣਾ ਨਾ ਕਤਰ ਤੋਂ ਫਿਰ ਨਾ ਬੱਬੂ ਸਿੱਧਾ ਨਾ ਇਧਰ ਏਅਰਪੋਰਟ ਸਿੱਧਾ ਬਾਕੀ ਚੋਰ ਸਾਹਿਬ ਸਟੱਡੀ ਵੀਜ਼ੇ ਤੇ ਨਹੀਂ ਜਾ ਰਿਹਾ ਮਾਸ਼ਾਅੱਲਾ ਇਨਕਾ ਵੋ ਜੋ ਹੈ ਨਾ ਆਪਣਾ ਨੈਸ਼ਨੈਲਿਟੀ ਵਗੈਰਾ ਤੇ ਚੋਰ ਸਾਹਿਬ ਲੂਲੀ ਲੰਗਰੀ ਕਾਨੋ ਜੈਸੀ ਵੀ ਹਬਸ਼ਣ ਵੀ ਲੱਭੀ ਨਾ ਮੇਰੇ ਵਾਸਤੇ ਦੋ ਦੋ ਆ ਇੱਕ ਗੁੱਜਰ ਦੀ ਵੀ ਲੱਭ ਨਹੀਂ ਉਹ ਬਿੱਲੋ ਬਿੱਲੋ ਕਿੱਧਰ ਗਈ ਆ ਵੀ ਯੂਕੇ ਲਈ ਉਹ ਨਾ ਕਰੇ ਚੌਧਰੀ ਦਾ ਟੜਲਾ ਪਾ ਲੇਗਾ ਜੇ ਫੌਜੀ ਵੀ ਲੱਭੀ ਉਹਨੂੰ ਕਹਿਣਾ ਬੰਦੇ ਅਨਟੱਚ ਨੇ ਸਾਫ ਸੁਥਰੇ ਨੇ ਲਾਗ ਯਫਤਾ ਬੇਵਾ ਯਤੀਮ ਨਬਸ ਚਲਦੀ ਹੋਣੀ ਚਾਹੀਦੀ ਹੈ ਨਬਸ ਚਲਦੀ ਹੈ ਜੀਦਾ ਸਾਡਾ ਵੀ ਐਸ ਕਰਾਓ ਯਾਰ ਐਸੇ ਬਾਨੇ ਟਿਓਟੇ ਮੇ ਵੀ 8-10 ਬੰਦੇ ਆ ਗੁੱਜਰ ਮੈਂ ਭਾਇਆ ਆਪਣੇ ਨਾਲ ਗੁੱਜਰ ਸਾਹਿਬ ਤੁਸੀਂ ਜਾ ਰਹੇ ਹੋ ਉਹਨਾਂ ਪੁੱਛਣਾ ਹੈ ਕਿ ਮੈਂ ਕਹਿੰਦਾ ਬੰਦਾ ਜਾ ਰਿਹਾ ਸਹੀ ਹੈ ਵਾਇਆ ਕਤਰ ਗਜਬ ਟੂ ਬੀ ਆਜ਼ਾਦ ਯਾਰ ਗਾਇਸ ਹਮਾਰੀ ਸਕਸੈਸਫੁਲੀ ਐਂਟਰੀ ਹੋ ਗਈ ਹੈ ਉਸ ਦਾ ਸੀਨ ਇਹ ਹੋਇਆ ਕਿ ਇਹ ਮੇਰੇ ਪਿਆਰੇ ਕਜ਼ਨ ਹੈ ਮੈਂ ਕਜ਼ਨ ਬਾਹਰ ਜਾ ਰਿਹਾ ਵਾਇਆ ਕਤਰ ਯੂਕੇ ਜਾ ਰਿਹਾ ਸਰ ਯੂਕੇ ਦੇ ਫਲੈਟ ਤੇ ਹਾਂ ਤੇ ਬਾਕੀ ਹੁਣ ਅਸਰ ਰੋਲਾ ਟਿਊਟੇ ਦਾ ਚੌਧਰੀ ਨੂੰ ਤੇ ਆਨ ਦੇਣਗੇ ਜਿਹੜੀ ਖਲਕਤ ਵਿੱਚ ਬੈਠੀ ਹੈ ਪਤਾ ਨਹੀਂ ਹੁਣ ਆਨ ਦੇ ਦੇਣਗੇ ਕਿ ਨਹੀਂ ਲੋ ਜੀ ਚੋਰ ਸਾਹਿਬ ਵੀ ਆ ਗਏ ਨੇ ਅੰਦਰ ਹੀ ਤੇ ਚੋਰ ਸਾਹਿਬ ਸਾਰਾ ਜਿਹੜਾ ਨਾ ਗੈਂਗ ਬੈਂਗ ਵੀ ਆਪਣਾ ਅੰਦਰ ਆ ਗਿਆ ਊਸ਼ੈਂਗ ਗੈਂਗ ਔਰ ਚੋਰ ਸਾਹਿਬ ਜਾ ਕੇ ਸਾਹਿਬ ਬਸ ਰੱਬ ਦੀ ਰਹਿਮ ਚੋਰ ਸਾਹਿਬ ਉਹ ਬੜੀ ਵਾਇਰਲ ਹੋਈ ਕਲਿੱਪ ਉਹ ਵਾਮ ਕਹਿ ਰਹੀ ਤੁਸੀਂ ਚੈਟ ਜੀਪੀਟੀ ਤੋਂ ਜਿਹੜਾ ਪੇਪਰ ਤੁਹਾਨੂੰ ਗਿਆ ਤੇ ਕੀ ਲੱਗਦਾ ਪੇਪਰ ਪਾਸ ਵੀ ਹੋ ਗਏ ਕਿ ਨਹੀਂ ਚੋਰ ਸਾਹਿਬ ਅੱਲਾ ਦੇ ਹੁਕਮ ਨਾਲ 50 ਨੰਬਰ ਦਾ ਪੇਪਰ ਸੀ 47 ਮਾਰਕਸ ਲੈ ਲੈ ਅਗਰ ਚਾਹੁੰਦੇ ਤੇ ਪ੍ਰੂਫ ਮੈਂ ਸੈਂਡ ਕਰ ਆ ਗਏ ਨੇ ਆ ਗਏ ਨਾ ਕੀ ਬਾਤ ਹੈ 27 ਮੈਂ ਕਿਹਾ ਸ਼ਾਇਦ ਹੋ ਹੀ ਨਾ ਇਹ ਚੌਧਰੀ ਯੂਕੇ ਚਲਾ ਜਾਏ ਬਾਅਦ ਵਿੱਚ ਫੇਲ ਹੋ ਜਾਏ ਕਿ ਪਤਾ ਚੱਲੇ ਬੰਦਾ ਗੱਲ ਦੱਸਦੀ ਲਾਸਟ ਕੁਐਸਚਨ ਦੀ ਗੱਲ ਨਹੀਂ ਦੱਸਣੀ ਚਾਹੀ ਸਾਹਿਬ ਇਸ ਨੂੰ ਨਹੀਂ ਪਤਾ ਪਰ 47 ਕਿੰਜ ਹੈ ਮੈਨੂੰ ਇਹ ਨਹੀਂ ਸਮਝ ਆ ਤੀਸੀ ਕੰਮ ਆ ਗਈ ਬਾਕੀ ਰਿਜ਼ਲਟ ਆ ਗਿਆ ਤੁਹਾਡਾ ਦੱਸੇ ਨਹੀਂ ਕੀ ਬਣਿਆ ਮੇਰਾ ਤਾਂ ਕਾਉਂਟੀ ਬਲਾ ਆ ਗਿਆ ਲਮਸ ਦਾ ਬਲੌਗ ਲੋ ਜੀ ਚੋਰ ਸਾਹਿਬ ਜਾ ਰਹੇ ਨੇ ਚੋਰ ਸਾਹਿਬ ਇਨਸ਼ਾਅੱਲਾ ਕੀ ਕਰੋ ਸਾਡਾ ਵੀ ਤੁਸੀਂ ਜੇ ਸਾਹਿਬ ਤੁਸੀਂ ਵੀ ਆ ਉਹਨਾਂ ਵਿੱਚ ਜਣਾ ਵਿੱਚ ਗਾਜਰ ਨਾਲ ਚਲੋ ਬਾਕੀ ਇੰਪੋਰਟੈਂਟ ਸਪੈਸ਼ਲ ਗਾਜਰ ਦਾ ਹਲਵਾ ਜੀ ਕਹਿ ਰਿਹਾ ਗੁੱਜਰ ਵਾਸਤੇ ਹੈ ਕਾ ਜੀ ਡਿਮਾਂਡ ਹੈ ਰਿਕੁਆਇਰਮੈਂਟ ਹੈ ਨਾ ਗਾਜਰ ਦਾ ਹਲਵਾ ਗਾਜਰ ਦਾ ਹਲਵਾ ਹੋਣਾ ਚਾਹੀਦਾ ਬਾਕੀ ਤੁਹਾਨੂੰ ਕੋਈ ਵੀ ਗੋਲੀ ਲੱਗਣੀ ਨੰਬਰ ਚੱਲਦੀ ਹੋਵੇ ਨੰਬਰ ਚੱਲ ਪਾਏ ਕਵਰ ਚ ਲੱਤਾ ਹਾਂ ਇਹ ਰਕਮ ਦੀ ਗੱਲ ਦੋ ਦੋ ਇੱਕ ਅਨੀ ਇੱਕ ਇੱਕ ਦੇ ਨਾਲ ਇੱਕ ਫਰੀ ਲੀ ਲੰਗੜੀ ਕਾਣੀ ਅੰਨੀ ਬੈਰੀ ਤਲਾਕ ਯਾਫਤਾ ਬੇਵਾ ਯਤੀਮ ਕੋਈ ਵੀ ਹੋਵੇ ਨੰਬਰ ਚੱਲਦੀ ਹੋਣੀ ਚਾਹੀਦੀ ਹੈ ਬਾਸ ਓਏ ਹੋਏ ਹੋਏ ਜਾਓ ਤੁਸੀਂ ਵੀ ਮਿਲੋ ਇੱਕ ਵਾਰੀ ਫੇਰ ਚਿੱਟੇ ਆ ਰਹੇ ਹੋ ਸਹੀ ਇਹ ਮੈਨੂੰ ਵੀ ਇਹ ਫੜੀ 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 ਦਾ ਹਿੱਸਾ ਮੇਰੇ ਦਿਲ ਦਾ ਹੋਇਆ ਤੇਰੇ ਖਿਲਾਫ ਕਿਉਂ ਸਾਡੀ ਵਾਰੀ ਕਦੋਂ ਆਏਗੀ ਸਾਡੀ ਵਾਰੀ ਕਦੋਂ ਆਸੀ ਨਾ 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 ਕਿਆ ਹੋਇਆ ਕਿਆ ਹੋਇਆ ਯਾਰ ਯਾਰ ਮੇਰਾ ਦੋਸਤ ਚਲਾ ਜਿਗਰੀ ਯਾਰ ਚਲਾ ਗਿਆ ਮਸਲਾ ਹੈ ਨਾ ਕਿ ਯੂਕੇ ਗਿਆ ਤੇ ਸਾਨੂੰ ਕੱਲਿਆਂ ਇੱਥੇ ਛੱਡ ਗਿਆ ਸਾਨੂੰ ਵੀ ਗੋਰੀ ਚਾਹੀਦੀ ਹੈ ਸਾਨੂੰ ਵੀ ਬੱਚੀ ਚਾਹੀਦੀ ਗੋਰੀ ਚਾਹੀਦੀ ਹੈ ਲੋ ਜੀ ਸੀ ਆਊਟ ਕਰਦੀ ਆਪਣੇ ਚੌਧਰੀ ਕੋ ਬਾਕੀ ਨਾ ਗੁੱਜਰ ਸਾਹਿਬ ਵੀ ਜਾ ਰਹੇ ਆਪਣੀ ਪਰਾਡੋ ਮੇ ਔਰ ਸਾਰੀ ਖਲਕਤ ਵਗੈਰਾ ਗੁੱਜਰ ਸਾਹਿਬ ਜਾ ਰਹੇ ਹੋ ਫਿਰ
ਬਸ ਯਾਰ ਉਹਨੂੰ ਹੋਰ ਕੋਈ ਰਸਤਾ ਹੀ ਕੋਈ ਨਹੀਂ ਆ ਇਹ ਰਸਤਾ ਇੱਥੇ ਆ ਯਾਰ ਮਤਲਬ ਹੋਰ ਕੋਈ ਆਇਆ ਨਹੀਂ ਅਸਾਂ ਉਹ ਮੁਸਤਰਾਤਾਂ ਦਾ ਅਸਾਂ ਦੇਖ ਯਾਰ ਮੈਂ ਤੇ ਕਹਿ ਮੁਸਤਰਾਤਾਂ ਤੱਕ ਲਈ ਥੋੜਾ ਟਾਈਮ ਪਾਸ ਅਸਲੀ ਚ ਨਾ ਬੜੀਆਂ ਮੁਸਤਰਾਤਾਂ ਦੇਖੀਆਂ ਮੁਸਤਰਾਤਾਂ ਦੇ ਨਾਲ ਅਸਾਂ ਪੁਸਤਾਨ 4 ਸਾਲ ਸੀਐਸ ਕਰਕੇ ਵੀ ਇਹ ਬੰਦਾ ਨਹੀਂ ਰਜਿਆ ਯਾਰ ਇਹ ਅੱਜ ਰਜੇਗਾ ਇੱਕ ਦਿਨ ਵਿੱਚ ਇੱਕ ਰਾਤ ਹੀ ਰਜੇਗਾ ਦੋ ਅੱਖਾਂ ਬੰਦਾ ਦੋ ਅੱਖਾਂ ਤੋਂ ਕਿਤਨਾ ਦੇਖ ਸਕਦਾ ਹੈ ਯਾਰ ਕਿਤਨਾ ਦੇਖ ਸਕਦਾ ਯਾਰ ਹੁਣ ਕਿੰਨਾ ਕੁ ਜ਼ੂਮ ਕਰ ਰਹੇ ਨੇ ਕਿਤਨਾ ਦੇਖਾ ਕਿ ਦੋ ਅੱਖਾਂ ਸੇ ਆਖਿਰ ਬੰਦਾ ਕਿਤਨਾ ਦੇਖ ਬਾਕੀ ਬਹੁਤ ਯਾਰ ਸਾਰੇ ਸ਼ੇਰ ਦੀ ਮਾਂ ਬਣੀ ਕਰ ਬਾਕੀ ਤੁਹਾਡੇ ਭਰਾ ਦਾ ਵੀ ਦਿਲ ਕੱਚਾ ਪੱਕਾ ਹੋ ਗਿਆ ਕਿਉਂਕਿ ਚੌਧਰੀ ਵੀ ਅੱਜ ਰੋਣ ਲੱਗ ਪਿਆ ਚੌਧਰੀ ਕਹਿੰਦਾ ਹੈ ਕਿ ਸਾਨੂੰ ਛੱਡ ਕੇ ਚਲਾ ਗਿਆ ਅਸੀਂ ਇੱਥੇ ਰਹਿ ਗਏ ਆ ਕੀ ਕਰੀ ਯਾਰ ਜਿੱਦਾਂਆਂ ਤੇ ਪੈ ਗਈਆਂ ਤੇ ਬਾਕੀ ਕੋਣ ਕਿਹਨੂੰ ਭੇਜਨੇ ਉਹਨੇ ਉਹ ਤੁਸੀਂ ਖਾਣੇ ਪਿੱਛੇ ਪੈ ਗਏ ਉਹ ਯਾਰ ਸਾਡਾ ਹੱਕ ਬਣ ਗਿਆ ਯਾਰ ਦੋਸਤੀ ਦਾ ਆਖਰ ਇਤਨਾ ਤਾਂ ਹੱਕ ਬਣਦਾ ਹੈ 8 ਸਾਲ ਉਸ ਨੂੰ ਪਾਲਿਆ ਯਾਰ ਕੀ ਕਰ ਤੇ ਕੋਣ ਖਾਣਾ ਤੇ ਹੱਕ ਬਣਦਾ ਹੈ ਨਾ ਟਾਈਮ ਆਇਆ ਸਾਹਮਣੇ ਪਹਿਲੇ ਤੇ ਆਈਫੋਨ ਆਏਗਾ ਨਾ ਸਭ ਤੋਂ ਪਹਿਲੇ ਸਰ ਉਸ ਨੂੰ ਮੈਂ ਕਿਹਾ ਆਈਫੋਨ ਭੇਜ ਠੀਕ ਹੈ ਠੀਕ ਹੈ ਉਸ ਤੋਂ ਬਾਅਦ ਪਹਿਲੇ ਗਾਜਰ ਦਾ ਹਲਵਾ ਫਿਰ ਆਈਫੋਨ ਬਸ ਸਹੀ ਹੈ ਇਨਸ਼ਾਅੱਲਾ ਯਾਰ ਭਰਾ ਸਾਡਾ ਉਮੀਦ ਹੈ ਕਿ ਕੁਝ ਨਾ ਕੁਝ ਉੱਥੋਂ ਜ਼ਰੂਰ ਗੋਟੀ ਇੱਕ ਭੇਜੇਗਾ ਵੀਲ ਚੇਅਰ ਤੇ ਆਏਗੀ ਜਿਹੜੀ ਸਾਡੀ ਡਿਮਾਂਡ ਹੈ ਨੰਬਰ ਸਾਡੀ ਚੌਧਰੀ ਨੂੰ ਪਾਸ ਕਰਾ ਕੇ ਤੇ ਨਾਲ ਲੈ ਜਾਏਗੀ ਉੱਥੇ ਜਾ ਕੇ ਮਰ ਜੇ ਬੇਸ਼ੱਕ ਮਰ ਜੇ ਜਾਇਦਾਦ ਸਾਰੀ ਮੈਂ ਖਾਵਾਂ ਚਲਿਓ ਹੁਣ ਚਲੋ ਜੀ ਅੱਲਾ ਫੀਰ ਲੋ ਜੀ ਯਾਰ ਮੈਂ ਤਾਂ ਵੀ 에어ਪੋਰਟ ਪਈ ਹਾਂ ਲੇਕਿਨ ਗੁੱਜਰ ਸਾਹਿਬ ਚਲੇ ਗਏ ਆ ਜੋ ਵੀ ਸੰਗੀ ਬੇਲੀ ਆਏ ਸੀ ਜਿੰਨੇ ਵੀ ਉਹ ਵੀ ਚਲੇ ਗਏ ਆ ਤੋ ਚੌਧਰੀ ਸੇ ਮੇਰੀ ਬਾਤ ਹੋਈ ਆ ਉਹ ਵੀ ਆ ਬੁੱਢਣ ਹੀ ਵਾਲਾ ਮੈਂ ਅਸਲ ਮੈਂ 3 ਵਜੇ ਤੱਕ ਇਧਰ ਹੀ ਬੈਠਾ ਹਾਂ 1.5-2 ਘੰਟਾ ਹੋ ਗਿਆ ਮੈਂ ਇਧਰ ਹੀ ਬੈਠਾ ਹਾਂ ਉਸकी 2 ਵਜੇ ਆ ਪਹਿਲੇ ਜੋ ਪਹਿਲੀ ਵਜ੍ਹਾ ਇਹ ਹੈ ਕਿ ਆਪਕੋ ਪਤਾ ਹੈ ਕਿ ਕੀ ਪਤਾ ਹੈ ਲੋਲੇ ਫੁੱਲੇ ਪਹਿਲੀ ਵਜ੍ਹਾ ਇਹ ਹੈ ਕਿ ਤੁਹਾਨੂੰ ਪਤਾ ਲੋਲੇ ਫੁੱਲੇ ਜਾਣਾ ਕੋਈ ਸੌਖਾ ਕੰਮ ਨਹੀਂ ਹੈ ਇਹ ਸ਼ੇਰਾਂ ਦਾ ਕੰਮ ਹੈ ਐਰਾ ਗੇਰਾ ਬੰਦਾ ਨਹੀਂ ਜਾ ਸਕਦਾ ਰਾਤ ਨੂੰ ਲੋਲੇ ਫੁੱਲੇ ਸਮਝ ਰਹੇ ਹੋ ਤੇ ਦੂਸਰੀ ਵਜ੍ਹਾ ਮੇਨ ਇਹ ਹੈ ਕਿ ਘਰ ਵਾਲੇ ਸਾਰੇ ਸੋਏ ਹੋਣੇ ਤੇ ਦਰਵਾਜ਼ਾ ਕੀ ਖੋਲਣਾ ਨਹੀਂ ਤੇ ਅਸੀਂ ਗਏ ਫਿਰ ਗੱਡੀ 'ਚ ਬਹਿ ਕੇ ਇੱਥੇ ਇੰਜੋਏ ਕਰਨੇ ਆ 3 ਹੋਏ ਆ ਤਾਂ ਬਸ ਜੋ ਹੈ ਨਾ ਵੀ 3:30 ਤੱਕ ਨਿਕਲਦੇ ਆ 5 ਤੱਕ ਅਮਨੇ ਘਰ ਹੋਣਾ ਤਾਂ ਤਬ ਤੱਕ ਜੋ ਹੈ ਨਾ ਆ ਜ਼ੂਮ ਫੁੱਲ ਕਰ ਫੁੱਲ ਜ਼ੂਮ ਮੋੜ ਦੂੰ ਉਹ ਵੇਖਾਇਆ ਵੇਖਾਇਆ ਇਹ ਜਾ ਰਿਹਾ ਜੀ ਚੌਧਰੀ ਚਲੋ ਚੁੱਟ ਸਾਹਿਬ ਤੁਹਾਨੂੰ ਇੱਥੇ ਵੀ ਆਹ ਕੈਪਚਰ ਕਰ ਲਿਆ ਜਾਲ ਤੁਹਾਡੇ ਨੂੰ ਲੋ ਜੀ ਘਰ ਜਾਣ ਤੋਂ ਪਹਿਲੇ ਚਾਏ ਘਰ ਤੇ ਮੈਂ ਪੀਂਦਾ ਨਹੀਂ ਤੇ ਮੈਂ ਕਿਹਾ ਚਲੋ ਇੱਥੋਂ ਪੀ ਲੈਣੇ ਆ ਚੈੱਕ ਕਰੋ ਕੁੱਤੇ ਹੀ ਕੁੱਤੇ ਹੋ ਗਏ ਨੇ ਐਮਪੀਏ ਸਾਹਿਬ ਇਹ ਕੀ ਸੀਨੀਅਰ ਨੂੰ ਸ਼ਬੋ ਆ ਗਈ ਕਿ ਇੱਥੇ ਆ ਗਏ ਉਹ ਵੀ ਆਏ ਨਹੀਂ ਉਹ ਆਏ ਨਹੀਂ ਵੇਖ ਕੇ ਰੋਸ਼ਨੀ ਉਹ ਚੈੱਕ ਕਰੋ ਸਾਨੂੰ ਵੀ ਫਾਲੋ ਕਰ ਲਿਆ ਕੇ ਹਾਲੀ ਪਟੋ ਨਹੀਂ ਦਿੰਦਾ ਮੈਂ ਵੀ ਦਿੰਦਾ ਵਾਂ ਯਾਰ ਮੈਨੂੰ ਵੀ ਲਾਈਵ ਫਾਲੋ ਕਰ ਲਿਆ ਕਰੋ ਮੇਰੇ ਨਾਲ ਵੀ ਕੋਈ ਮਦਦ ਕਰਨੇ ਲੋਕ 4 ਇਕੱਠੇ ਹੋ ਜਾਣ